ਅੱਜ ਅਸੀਂ ਬੈਂਗਣ ਦੇ ਪਕੌੜੇ ਬਣਾਉਣ ਜਾ ਰਹੇ ਹਾਂ। ਇੱਕ ਬੈਂਗਣ ਲੈਣਾ ਆ, ਵੱਡਾ ਵਾਲਾ ਬੈਂਗਣ, ਤੇ ਉਹਦੇ ਪਤਲੇ ਪਤਲੇ ਸਲਾइस ਕਰ ਲੈਣੇ ਆ। ਇੱਕ ਬੈਂਗਣ 'ਚ 15 ਸਲਾइस ਤੇ ਪਾਣੀ ਜਾਣਗੇ। ਐਵੇਂ ਸਲਾइस ਕਰ ਲੈਣੇ ਪਤਲੇ ਪਤਲੇ। ਜਦੋਂ ਬੈਂਗਣ ਦੇ ਪਕੌੜੇ ਬਣਦੇ ਆ ਤੇ ਖਾਣ 'ਚ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੇ ਆ। ਕਈਆਂ ਨੂੰ ਉਵੇਂ ਬੈਂਗਣ ਦੀ ਸਬਜ਼ੀ ਪਸੰਦ ਨਹੀਂ ਆਉਂਦੀ, ਐਵੇਂ ਬੈਂਗਣ ਦੇ ਪਕੌੜੇ ਬਣਾ ਕੇ ਵੀ ਖਾਧੇ ਜਾ ਸਕਦੇ ਰੋਟੀ ਨਾਲ। ਮੈਂ ਨਮਕ ਪਾ ਰਹੀ ਹਾਂ। ਨਮਕ ਇਸ ਕਰਕੇ ਪਾ ਰਹੀ ਹਾਂ ਕਿ ਇਹ ਕਾਲਾ ਵੀ ਨਹੀਂ ਹੋਏਗਾ ਬੈਂਗਣ, ਕਿਉਂਕਿ ਮੈਂ ਪਹਿਲੇ ਹੀ ਕੱਟ ਲਿਆ ਵਾ ਤੇ ਬਾਅਦ ਵਿੱਚ ਜ਼ਰੂਰਤ ਵੀ ਨਹੀਂ ਜ਼ਿਆਦਾ ਪਏਗੀ। ਇਹਦੇ ਵਿੱਚ ਰਚ ਜਾਏਗਾ ਨਮਕ, ਫਿੱਕੇ ਵੀ ਨਹੀਂ ਲੱਗਣਗੇ ਜਦੋਂ ਇਹਦੇ ਉੱਪਰ ਕੋਟਿੰਗ ਹੋ ਜਾਏਗੀ बेसन ਦੀ। ਐਵੇਂ ਸਾਰੇ ਸਲਾइस ਦੇ ਉੱਪਰ ਨਮਕ ਲਗਾ ਲੈਣਾ ਵਾ। ਹੁਣ ਆ 1 ਕਟੋਰੀ बेसन ਆ। ਇਹਦੇ ਵਿੱਚ ਅੱਧਾ ਚਮਚ ਨਮਕ ਦਾ ਪਾਇਆ ਮੈਂ, ਅੱਧਾ ਚਮਚ गरम मसाला, आधा चम्मच अनारदाना, ते आधा चम्मच लाल मिर्च पाउडर, आधा चम्मच जीरा पाउडर जीरा पा दिता वा, साबुत जीरा। हरा धनिया कट के रखा वा, ये पा देना विच। ते ग्रीन चिल्ली आ, ये भी पा देनी है। तो ये 1 चम्मच जिंजर गार्लिक पेस्ट ये पाना है। हुण इनू सारे नू असी हिंग भी पानी आ, 1 चुटकी हिंग पा लो। एक हिंग है, 1 चम्मच 1 चुटकी पानी है। इन्हूं अच्छी तरह मिक्स कर लेना वा। हुण असीं इहदे विच पानी पावांगे ते इहदा बैटर बनावांगे। बैटर ज़्यादा पतला नहीं बनाना, थोड़ा ना ज़्यादा सख्त बनाना ना ज़्यादा पतला बनाना है। थोड़ा जिहा होर पानी पावांगे विच। इनू एवें 5 मिनट लिए एवें रख देना वा। इस तो बाद असी पकौड़े तलांगे बैंगन दे। तो मैं तेल गरम करने लिए रख दिता वा। ਇਹਦੇ ਵਿੱਚ ਅਸੀਂ ਸਲਾइस ਪਾਵਾਂਗੇ ਬੈਂਗਣ ਦੇ ਇੱਕ ਇੱਕ ਕਰਕੇ। ਤੇਲ ਸਾਡਾ ਗਰਮ ਹੋ ਗਿਆ ਵਾ। ਇਹ ਪਕੌੜੇ ਨੂੰ ਅਸੀਂ 2 ਵਾਰ ਫਰਾਈ ਕਰਾਂਗੇ। ਇੱਕ ਵਾਰ ਫਰਾਈ ਕਰਕੇ ਤੇ ਕੱਢ ਲਵਾਂਗੇ, ਉਸ ਤੋਂ ਬਾਅਦ ਫਿਰ ਫਰਾਈ ਕੀਤੇ ਹੋਇਆਂ ਨੂੰ ਫਿਰ ਫਰਾਈ ਕਰਾਂਗੇ। ਇਹਦੇ ਨਾਲ ਬਹੁਤ ਇਹ ਕ੍ਰਿਸਪੀ ਬਣਦੇ ਆ ਤੇ ਟੇਸਟੀ भी बड़े लगते हैं। इनू असीं मीडियम फ्लेम ते पकावांगे। इनू एवें पलट देना वा।
ਇਹਨਾਂ ਨੂੰ ਅਸੀਂ 2 ਵਾਰ ਫਰਾਈ ਕਰਨਾ ਵਾ। ਪਹਿਲਾਂ ਇਹਨੂੰ ਐਵੇਂ ਨਿਕਾਲ ਲੈਣਾ ਵਾ ਇੱਕ ਵਾਰ, ਜਦੋਂ ਸਾਰੇ ਪਕੌੜੇ ਨਿਕਲ ਜਾਣਗੇ ਤੇ ਫਿਰ ਇਹਨਾਂ ਨੂੰ ਤਲਾਂਗੇ। ਦੁਬਾਰਾ ਤੇਲ ਗਰਮ ਕਰਕੇ ਫਿਰ ਤਲਾਂਗੇ। ਇਹਦੇ ਨਾਲ ਬਹੁਤ ਕ੍ਰਿਸਪੀ ਬਣਦੇ ਆ। ਇੱਕ ਵਾਰ ਹੁਣ ਸਾਡੇ ਸਾਰੇ ਪਕੌੜੇ ਨਿਕਲ ਗਏ ਨੇ। ਹੁਣ ਅਸੀਂ ਇਹਨੂੰ ਦੂਜੀ ਵਾਰ ਫਿਰ ਤਲਾਂਗੇ। ਇਹਨੂੰ ਮੀਡੀਅਮ ਆਂਚ ਤੇ ਪਕਾਉਣਾ। ਇਹਦੇ ਨਾਲ ਬਹੁਤ ਜ਼ਿਆਦਾ ਕ੍ਰਿਸਪੀ ਹੋ ਜਾਣਗੇ ਤੇ ਖਾਣ 'ਚ ਵੀ ਬੜੇ ਟੇਸਟੀ ਲੱਗਣਗੇ। ਸਾਡੇ ਸਾਰੇ ਪਕੌੜੇ ਨਿਕਲ ਕੇ ਹੁਣ ਤਿਆਰ ਨੇ। ਦੇਖੋ ਕਿੰਨੇ ਅੰਦਰੋਂ ਵੀ ਪੱਕ ਗਿਆ ਪੂਰਾ ਬੈਂਗਨ ਤੇ ਕ੍ਰਿਸਪੀ ਵੀ ਨੇ।